बिस्मिल्लाह अस्सलाम वालेकुम नाइम टीम वाली जी ताकि खिदमत चल रहा है जनाब। अज स्वीडन बड़े ही प्यारे दोस्त शफीक घूमन साहब साढ़े नाल ने जी। अस्सलाम वालेकुम। वालेकुम सलाम। हाँ जी की हाल जनाब, ठीक है जी। कैसे मजाज ने? मैं क्या की गा स्वीडन डेरे लाए दे जे पाकिस्तान हाँ दिल नहीं जी। लगिया। अरे बस जी देर लगे, बच्चे सारे बाहर चले गए सर, तो ऐसा कल नहीं है, बीवी रह गए, फिर इतने आ गए अपने छोटे बेटे को। अच्छा तो पाकिस्तान केड़ी जगह ते हूं, जरा तारफ कराओ अपना। मैं पाकिस्तान मुल्तान शहर से जी, मेरा पहला का जी। अच्छा ते ओ अपना उथे कोई कारोबार सी, की करदे सी तुसी? उधर भी मैं जमात की खिदमत करता सर जी, जमात ही मैं अहदेदार होता जी। ठीक, ताड़ी आवाज नहीं ठीक आ रही, पता नहीं की वजह है क्यों। पता नहीं की वजह जी, स्पीकर पता नहीं है मेरे इतने इंटरनेट का, साढ़े इस कॉलोनी च ना प्रॉब्लम थोड़ा बहुत होता, कभी आवाज हूं देखो हूँ ठीक है, बेहतर है कुछ तो। अच्छा ये दसो कि नाइन ब्रदर्स टीवी तुसी कदों तो देख रहे हो? एक छेक महीने तो छे सत अच्छा तो की तुसी ये देखिया, की कमी हैगी ये दसो जरा। वो कमी ये जी, तुसी जदों इंटरव्यू लेते हो ना, मस तुसी हुण कल प्रोग्राम एक किया सी बशारत अहमद बशारत साहब का, जी जी ओदे च तुसी सिर्फ ना लिया, उन्हां कोल ये नहीं पूछा भी तुसी केड़े शहर दे हो, केड़े इलाके दे हो, कित्थों दी बीजे है तो पाकिस्तान दे, चलो भी केड़ी शहर च जी जी और तुसी ओ शेखुपुरे दे कब्रिस्तान दे बारे दस्या ना, ओदी कोई वीडियो दिखाई भी जड़ी इन्हां मौलवियां ने खराब कीती नहीं, तो तस्वीरां ते असीं दिखाईयां ने, दूजा जिहड़ा कल मैं तबसरा कीता ओहदी तस्वीरां ते तां दिखाईयां ने। नहीं मैं ओ तबसरा भी ओदे तस्वीर नहीं आई मेरे कोल। अच्छा लेकिन तुसीं इहनूं सबसक्राइब कर लोगे ना चैनल नूं ते फिर अच्छा तुहानूं हर वीडियो मिलदी रहेगी साडी आटोमैटिक ना। अच्छा अच्छा हाँ जी, ओह बच्चे नूं कहना सबसक्राइब कर देगा ओह। नहीं नहीं मैनूं कर सबसक्राइब कर लांगा मैं। अच्छा अच्छा अपना हम इतने सारा दिन कि गुजरता स्वीडन दे विच? ओ जी सैर सैर करन निकल ते बाहर रोहर के जी समंदर ते भी सैर करन चल जाने। तो पाकिस्तान च ते स्वीडन च कोई फर्क नजर आया? ओ इत्थे ते ये जी इत्थे मैं हुण अगले दिन उत्थे समंदर दे किनारे नमाज पढ़ रहा सा, दो तीन अंग्रेज भी खड़े सन, एक दो इंडियन भी सन, किसी ने कोई इतराज नहीं किया जी, किसी ने नहीं कुछ कभी तू भी ये की कर रहे हैं। और ਤੁਸੀਂ ਉਹਦੇ ਇਲਾਵਾ ਵੀ ਦੇਖਿਆ ਕਿਸੇ ਨੂੰ ਕੋਈ ਦਿਲਚਸਪੀ ਨਹੀਂ, ਜੋ ਮਰਜ਼ੀ ਕੋਈ ਤੁਸੀਂ ਕਰੀ ਆਏ? ਹਾਂ ਨਾ ਨਾ ਇੱਥੇ ਕੋਈ ਦਿਲਚਸਪੀ ਕੋਈ ਨਹੀਂ, ਜੋ ਕੋਈ ਮਰਜ਼ੀ ਕਰਦਾ ਰਵੇ, ਕੋਈ ਕਿਸੇ ਦੇ ਕੰਮ 'ਚ ਦਖਲ ਨਹੀਂ ਦਿੰਦਾ। ਠੀਕ, ਤੇ ਪਾਕਿਸਤਾਨ ਦੇ ਵਿੱਚ ਇਹ ਮਸਲੇ ਹੋਰ ਨੇ, ਉੱਥੇ ਤੇ ਕੋਈ ਨਾ ਕੋਈ ਪ੍ਰੋਬਲਮ ਆਈ ਰਹਿੰਦੀ? ਉਹ ਉੱਥੇ ਜੀ ਅਸਾਂ ਗੱਡੀ ਮਾਲੇ 'ਚ ਜਾਂਦੇ ਹਾਂ ਤਾਂ ਸਾਡੇ ਪਿੱਛੇ ਬੱਚੇ ਲਾ ਦਿੰਦੇ, ਨਾਰੇ ਲਾਉਣ ਸ਼ੁਰੂ ਕਰ ਦਿੰਦੇ ਨੇ ਜੀ, ਇਹ ਜੀ ਮਰਜ਼ੀ ਜ਼ਿਆਦਾ ਪਿਆ, ਇਹ ਫਲਾਣਾ ਜਾਂਦਾ ਪਿਆ ਜੀ। ਇਹ ਸਵੀਡਨ ਤੋਂ ਤੁਸੀਂ ਦੇਖਿਆ ਕਿ ਤਰੱਕੀ ਯਾਫਤਾ ਮੁਲਕ ਹੈ ਪਾਕਿਸਤਾਨ ਦੀ ਨਿਸਬਤ? ਬਿਲਕੁਲ ਬਿਲਕੁਲ, ਇੱਕ ਤਾਂ ਬੜੀ ਦੋ ਤਿੰਨ ਚੀਜ਼ਾਂ ਮੈਨੂੰ ਬੜੀਆਂ ਪਸੰਦ ਆਈਆਂ ਨੇ ਜੀ, ਉਹ ਸਾਡੇ ਮੁਲਕ 'ਚ 100 ਸਾਲ ਵੀ ਨਹੀਂ ਹੋ ਸਕਦੀ ਜੀ। ਜੀ ਜੀ ਸਭ ਤੋਂ ਪਹਿਲਾਂ ਇੱਕ ਡਿਸਪਲਿਨ ਹੈ ਜੀ। ਜੀ ਜੀ ਦੂਸਰਾ ਕੋਈ ਇੱਕ ਦੂਸਰੇ ਕੰਮ 'ਚ ਦਖਲ ਹੀ ਨਹੀਂ ਦਿੰਦਾ ਜੀ, ਕੋਈ ਮੁਸਲਮਾਨ ਹੈ ਕੋਈ ਕੋਈ ਵੀ ਹੈ। ਜੀ ਜੀ ਇਹ ਚੀਜ਼ ਹੈ ਕਿ ਅਸਲ 'ਚ ਬੁਨਿਆਦੀ ਚੀਜ਼ ਹੈ ਡਿਸਪਲਿਨ ਦਾ ਜੀ, ਔਰ ਇਨਸਾਨੀਅਤ ਦੀ ਕਦਰ ਹੈ। ਬਿਲਕੁਲ ਬਿਲਕੁਲ ਇਨਸਾਨੀਅਤ ਦੀ ਕਦਰ ਵੀ ਇੱਥੇ ਹੈ ਜੀ। ਔਰ ਤੁਸੀਂ ਦੇਖਿਆ ਤੁਸੀਂ ਜਾਂਦੇ ਜੇ ਸੜਕਾਂ ਦੇ ਉੱਤੇ ਜਿੱਥੇ ਵੀ ਜਾਂਦੇ ਸਫਾਈ ਸੁਥਰਾਈ ਇੱਕ? ਹਾਂ ਜੀ ਬਿਲਕੁਲ ਬਿਲਕੁਲ, ਮੈਂ ਜਿਸ ਸੋਸਾਇਟੀ 'ਚ ਰਹਿੰਦੇ ਹਾਂ ਸਾਹਿਬ ਤੇ ਜੀ ਜੀ ਜਿਸ ਵੀ ਸਮਝੋ ਵੀ ਇੱਥੇ ਵੀ ਵਾਰ ਵੀ ਹੈ ਜੀ, ਸਾਡੇ ਇਲਾਕਾ ਜਿਹੜਾ ਉਹਦਾ ਨਾਂ। ਜੀ ਜੀ ਤੇ ਇੱਥੇ ਮਜਾਲ ਵੀ ਬੰਦਾ ਛਾਪਰ ਜਿਹੜਾ ਗੰਦ ਸਵਾਏ ਡੱਬੇ ਦੇ ਇਲਾਵਾ ਹੋਰ ਕਿਤੇ ਨਹੀਂ, ਨਾ ਸੜਕ ਤੇ ਸੁੱਟਦਾ ਨਾ ਪਲਾਟ। और इन्होंने मुल्क बड़ा साफ रखिया अपना। हाँ बिल्कुल बड़ा साफ सुथरा जी, डिसिप्लिन इतना जी, तो सब छोटे बड़े का कोई फर्क जी, और कोई भी महकमा पुलिस का वा कोई भी लोकी उन्होंने को बेफिक्र होकर जाते ने अपने मसाइल बयान कर। सर जी मैं तो 2 साल हो गए ने, तो पुलिस कभी सानू नजर ही नहीं आया। अच्छा भी राती है सर 2 बजे एक दफा ना मैं आ रहा सा गौतम बुद्ध तो। अच्छा एक अहमदी दोस्त दे नाल मैं आ रहा सा उतो जी अपना गौतम बुद्ध तो। जी जी रात दे तकरीबन 2 बजे सन जी। जी जी और बारिश भी हो रही तक मजाल सिग्नल होया ते कोई 8-10 गड्डियां ने खड़िया हो गई जी। जी जी सिग्नल ते खड़िया हो गई भी मजाल किसी ने कोई उस सिग्नल दी खिलाफ वर्दी की थी हो। जी जी और साडे उत्थे हुंदे
ਅਗਲੇ ਸਿਗਨਲ ਵੀ ਕੱਟ ਕਰਕੇ ਗੁਜ਼ਰ ਜਾਂਦੇ ਬੰਦੇ ਜੀ, ਉਹ ਫਖਰ ਮਹਿਸੂਸ ਕਰਦੇ ਨੇ। ਹਾਂ ਜੀ ਖੁਸ਼ੀ ਬਹਾਗ ਬਿਲਕੁਲ ਹੈ ਜੀ। ਜਿਹਦੇ ਜਿਹਦੇ ਕੋਲ ਪੈਸੇ ਨੇ ਉਹਨੂੰ ਤੇ ਇਹਨਾਂ ਚੀਜ਼ਾਂ ਦੀ ਪਰਵਾਹ ਹੀ ਨਹੀਂ ਨਾ ਹੈ। ਨਾ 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 ਉੱਥੇ ਤਾਂ ਮੈਂ ਤੁਹਾਨੂੰ ਕੀ ਦੱਸਾਂ ਕਵੀ, ਤੁਹਾਨੂੰ ਕੀ ਮੈਂ ਦੱਸ ਸਕਦਾ ਕਵੀ, ਵੀ ਅਹਿਮਦੀਆਂ ਦੇ ਖਿਲਾਫ ਉੱਥੇ ਹੁੰਦੇ, ਮੇਰੇ ਖਿਲਾਫ ਵੀ ਉੱਥੇ ਹੁੰਦੇ ਰਹੀ ਸੀ, ਤਾਂ ਮੈਨੂੰ ਵੀ ਹਰ ਵਾਰੀ ਪੈਸੇ ਦੇ ਕੇ ਜਾਨ ਛੁਡਾਉਣੀ ਪੈਂਦੀ ਸੀ। ਅੱਛਾ ਤੇ ਤੁਸੀਂ ਉੱਥੇ ਕਰਦੇ ਕੀ ਸੀ ਜੇ? ਮੈਂ ਜੀ ਉੱਥੇ ਦੁਕਾਨ ਸੀ ਮੇਰੀ ਛੋਟੀ ਜਿਹੀ। ਅੱਛਾ ਅੱਛਾ ਤੇ ਉਹ ਤੇ ਲੋਕੀ ਆਉਂਦੇ ਸੀ, ਉਹਨਾਂ ਨੂੰ ਪਤਾ ਸੀ ਅਹਿਮਦੀ ਨੇ, ਫਿਰ ਵੀ ਆਉਂਦੇ ਸੀ? ਹਾਂ ਹਾਂ ਨਾ ਉਹ ਤਾਂ ਫਿਰ ਛੋੜਨੀ ਪੈ ਗਈ ਜੀ ਮਜਬੂਰਨ, ਫਿਰ ਬੰਦ ਕਰਨੀ ਪੈ ਗਈ ਸਾਨੂੰ। ਅੱਛਾ ਤੇ ਇਹ ਦੱਸੋ ਕਿ ਹੁਣ ਜਾਣ ਦਾ ਹੈ ਕੋਈ ਪ੍ਰੋਗਰਾਮ ਪਾਕਿਸਤਾਨ? ਨਹੀਂ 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 ਮੈਂ ਤੇ ਸਾਤਮ ਕਰ ਲਿਆ ਜੀ। ਅੱਛਾ ਚਲੋ ਅੱਛਾ ਕੀਤਾ। ਤੇ ਇੱਥੇ ਆਪਣਾ ਰਿਹਾਇਸ਼ ਵਗੈਰਾ ਮਿਲ ਮੁਲ ਗਈ ਸਾਰੀ ਠੀਕ ਠਾਕ? ਨਹੀਂ ਨਹੀਂ ਉਹ ਮੇਰੇ ਬੇਟੇ ਕੋਲ ਹੈ ਜੀ, ਰਿਹਾ ਸਾਰਾ ਕੁਝ, ਬੱਚਾ ਹੀ ਕਰ ਡਿਪੈਂਡੈਂਟ ਬੱਚੇ ਤੇ ਹੀ ਹਾਂ ਜੀ ਅਸਾਂ। ਅੱਛਾ ਤੇ ਬੱਚਾ ਜਿਹੜਾ ਉਹ ਕਿਦੋਂ ਦਾ ਇੱਥੇ ਰਹਿ ਰਿਹਾ? ਉਹਨੂੰ ਕੋਈ 8-10 ਸਾਲ ਹੋ ਗਏ। ਉਹ ਜੋਬ ਸ਼ੋਬ ਕਰਦਾ ਇੱਥੇ? ਹਾਂ ਜੀ ਉਹ ਡਾਕਟਰ ਸਾਹਿਬ ਜੀ। ਅੱਛਾ ਮਾਸ਼ਾ ਅੱਲਾਹ ਡਾਕਟਰ, ਉਹ PhD ਡਾਕਟਰ ਹੈ ਜੀ, ਰਿਸਰਚ ਕਰਨ ਵਾਲੇ। ਹਾਂ ਅੱਛਾ ਇਹਦੇ ਚ ਇੱਕ ਗੱਲ ਦੱਸਣਾ ਮੈਨੂੰ, ਜੇ ਬੱਚੇ ਨੂੰ ਤੁਸੀਂ ਪੜਾਇਆ PhD ਡਾਕਟਰ? ਨਮੋਨੀਆ ਮੁਬਾਰਕ ਸਾਹਿਬ, ਨਮੋਨੀਆ ਬੁਖਾਰ ਦੇ ਵਿੱਚ PhD ਹੈ, ਨਮੋਨੀਆ ਦੇ ਵਿੱਚ। ਅੱਛਾ ਮਾਸ਼ਾ ਅੱਲਾਹ, ਮੇਰਾ ਸਵਾਲ ਹੈ, ਵਾਹ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਮੁਲਤਾਨ ਚ ਇੱਕ ਛੋਟੀ ਜਿਹੀ ਸ਼ੋਪ ਸੀ ਤੁਹਾਡੀ ਜੀ, ਤੇ ਤੁਸੀਂ ਤਾਂ ਬੜੀ ਮਿਹਨਤ ਕੀਤੀ ਕਿ ਬੱਚੇ ਨੂੰ PhD ਕਰਾਈ ਮਾਸ਼ਾਅੱਲਾ। ਮੇਰੇ ਦੋ ਬੇਟੇ ਨੇ, ਦੋ ਬੇਟੇ ਔਰ ਇੱਕ ਬੇਟੀ ਹੈ, ਇੱਕ ਬੇਟਾ ਮੇਰਾ ਅਮਰੀਕਾ ਚ ਹੈ, ਉਹ PhD ਹੈ ਜੀ, ਦੋ PhD ਉਹ ਬੱਚਾ। ਹਾਂ ਮਾਸ਼ਾਅੱਲਾ, ਔਰ ਮੇਰੀ ਬੇਟੀ ਵੀ ਅਮਰੀਕਾ ਚ ਹੈ ਜੀ। ਵਾਹ ਜੀ ਵਾਹ, ਤੁਸੀਂ ਤੇ ਹੈਰਾਨ ਕਰ ਦਿੱਤਾ। ਮੇਰੀ ਬੇਗਮ ਸਾਹਿਬ ਪ੍ਰੋਫੈਸਰ ਸਾਹਿਬ ਜੀ। ਜੀ ਸੋਰੀ ਕੀ ਕਿਹਾ ਜੀ? ਮੇਰੀ ਬੇਗਮ ਜੀ ਪ੍ਰੋਫੈਸਰ ਸੀ ਮੁਲਤਾਨ ਚ। ਹਾਂ ਮੈਂ ਵੀ ਉਹ ਸੋਚ ਹੀ ਪੈ ਗਿਆ, ਕਿਉਂਕਿ ਤੁਹਾਡੀਆਂ ਗੱਲਾਂ ਸੁਣ ਕੇ ਕਿ ਇੱਕ ਪਾਸੇ ਤੁਸੀਂ ਕਿਹਾ ਕਿ ਦੁਕਾਨ ਸੀ ਛੋਟੀ ਜੀ, ਲੇਕਿਨ ਹੁਣ ਅਸਲ ਕਹਾਣੀ ਤਾਂ ਹੁਣ ਸਾਹਮਣੇ ਆਈ ਹੈ। ਤੁਸੀਂ ਪੁੱਛਿਆ ਹੀ ਨਹੀਂ ਤਾਂ ਫਿਰ ਮੈਂ ਦੱਸਿਆ ਤਾਂ। ਹਾਂ ਲੇਕਿਨ ਮੈਂ ਤੇ 2 ਮਿੰਟ ਸੋਚਦਾ ਰਹਿ ਗਿਆ ਕਿ ਬੜੀ ਹਿੰਮਤ ਕੀਤੀ। ਅੱਛਾ ਮੁਬਾਰਕ ਸਾਹਿਬ, ਤੁਸੀਂ ਪਿੱਛੋਂ ਕਿੱਥੋਂ ਦੇ ਜੇ? ਮੈਂ ਰਘੂਆ ਦਾ। ਕੀ ਕਾਸਟ ਕੀ ਜੇ ਤੁਹਾਡੀ? ਕਾਸਟ ਇੱਥੇ ਯੂਰਪ ਚ ਤੇ ਕਦੀ ਕਿਸੇ ਨਹੀਂ ਪੁੱਛੀ, ਵੈਸੇ ਅਸੀਂ ਰਾਈ ਆ। ਅੱਛਾ ਆਸਾ ਘੁੰਮਣ, ਮੈਂ ਤੁਹਾਨੂੰ ਦੱਸਦਾ ਜੀ। ਹਾਂ ਨਹੀਂ ਨਹੀਂ ਠੀਕ ਹੈ, ਮੈਂ ਕਿਹਾ ਪਾਕਿਸਤਾਨੀ ਪੁੱਛਦੇ ਨੇ ਜ਼ਿਆਦਾ ਇੱਥੇ ਦੇ ਕਿਸੇ ਨੂੰ। ਨਹੀਂ ਮੈਂ ਤਾਂ ਵੈਸੇ ਪੁੱਛੀ ਹੈ ਜੀ, ਤੇ ਮੈਂ ਤੇ ਵੈਸੇ ਆਸਾ ਡਰਨ ਵਾਲੇ ਕੋਲੋ ਕੋਈ ਨਹੀਂ ਜੀ, ਮੈਂ ਤੁਹਾਨੂੰ ਦੱਸਾਂ ਮੈਂ ਜੀ ਜੀ। ਔਰ ਮੇਰੇ ਵਾਲਿਦ ਸਾਹਿਬ ਨੂੰ ਸਰਕਾਰੀ ਮੁਲਾਜ਼ਮ ਸਨ 1974 ਜਦੋਂ ਫੈਸਲਾ ਆਇਆ ਨਾ ਜੀ 6 ਸਤੰਬਰ ਨੂੰ ਜੀ ਜੀ, ਤੇ 12 ਸਤੰਬਰ ਨੂੰ ਜਬਰੀ ਰਿਟਾਇਰ ਕਰ ਦਿੱਤਾ ਗਿਆ ਸੀ। ਅੱਛਾ ਅੱਛਾ ਤੁਹਾਡੀ ਵਾਈਫ ਵੀ ਲਾਗੇ ਨੇ? ਨਹੀਂ ਉਹ ਨਹੀਂ ਹੈਗੇ, ਉਹ ਜ਼ਰਾ ਹੈਗੇ ਨੇ, ਉਹ ਮੈਂ ਬੁਲਾਉਣਾ ਬੈਡਰੂਮ ਚ ਨੇ। ਅੱਛਾ ਮੈਂ ਜ਼ਰਾ ਉਹਨਾਂ ਨੂੰ ਇਸ ਤੋਂ ਗੱਲ ਕਰਨੀ ਚਾਹੁੰਦਾ ਹਾਂ ਕਿ ਹੈਲੋ ਅਜੀ ਇਹਦਾ ਗੱਲ ਕਰ ਲਓ, ਮੈਂ ਮੇਰੀ ਆ ਗਏ ਨੇ ਜੀ, ਸੁਣ ਕੇ ਤੁਹਾਡੀ ਆਵਾਜ਼ ਹੀ ਸੁਣ ਕੇ ਆ ਗਏ। ਅੱਛਾ ਜਜ਼ਾਕਲੋ। ਹਾਂ ਜੀ ਕੀ ਪੁੱਛਣਾ ਸਵਾਲ ਉਹਨਾਂ ਕੋਲੋਂ? ਨਹੀਂ ਮੈਂ ਉਹਨਾਂ ਨਾਲ ਹੀ ਕਰ ਲੈਣਾ, ਪ੍ਰੋਫੈਸਰ ਨੇ ਗੱਲ ਕਰ ਸਕਦੇ ਸੀ ਕਿਹੜਾ ਤਸਵੀਰ? ਉਹ ਨਹੀਂ ਕਰਦੇ, ਉਹ ਨਹੀਂ ਕਰਦੇ ਜੀ, ਉਹ ਕਹਿੰਦੇ ਮੈਂ ਨਹੀਂ ਕਰ। ਅੱਛਾ ਮੈਂ ਬਾਰਾ ਇਹੀ, ਮੈਨੂੰ ਬੜੀ ਖੁਸ਼ੀ ਹੋਈ ਕਿ ਮਾਸ਼ਾਅੱਲਾ ਬੱਚਿਆਂ ਨੂੰ ਪੜ੍ਹਾਇਆ ਸੋ, ਕਿਉਂਕਿ ਇਹ ਬੜੀ ਮਿਹਨਤ ਦਾ ਕੰਮ ਹੈ ਤੇ ਮੈਂ ਆਪ ਖੁਦ ਬੜਾ ਮੁਤਾਸਰ ਹੋਇਆ ਇਸ ਚੀਜ਼ ਤੋਂ ਨਾ ਜੀ। ਤੇ ਅਗਰ ਕੋਈ ਗੱਲ ਨਹੀਂ ਕਰਨੀ ਤੇ ਤੁਸੀਂ ਕੋਈ ਸਾਡੇ ਨਾਜ਼ਰੀਨ ਨੂੰ ਮੈਸੇਜ ਦੇਣਾ ਚਾਹੋ ਤੇ? ਵੀ ਮੈਂ ਤੇ ਇਹੀ ਹੈ ਨਾਜ਼ਰੀਨ ਨੂੰ ਇਹੀ ਕਹਾਂਗਾ ਕਿ ਵੀ ਇਹ ਪ੍ਰੋਗਰਾਮ ਬਿਨਾਇਨ ਬ੍ਰਦਰ ਨੂੰ ਦੇਖਿਆ ਕਰਨ ਨੂੰ। ਬਹੁਤ ਸ਼ੁਕਰੀਆ। ਮੈਂ ਸਟਾਕਹੋਮ ਵਿੱਚ ਵੀ ਤਕਰੀਬਨ ਕੱਲ ਵੀ ਮੈਂ ਤੁਹਾਡੇ ਜਿਹੜੇ ਉਹ ਦੋ ਤਬਸਰੇ ਸਨ ਨਾ ਜੀ ਜੀ ਜੀ, ਉਹ ਮੈਂ ਕੋਈ 4-5 ਬੰਦਿਆਂ ਨੂੰ ਸ਼ੇਅਰ ਕੀਤਾ ਤੇ ਸਟਾਕਹੋਮ। ਬੜੀ ਮਿਹਰਬਾਨੀ, ਸ਼ੁਕਰੀਆ ਜੀ, ਬਹੁਤ ਥੈਂਕ ਯੂ। ਤੁਸੀਂ ਇਹ YouTube ਤੇ ਚਲਾਓਗੇ ਪ੍ਰੋਗਰਾਮ ਇਹ ਮੇਰੇ ਵਾਲਾ? ਹਾਂ ਜੀ ਹਾਂ ਜੀ, ਹੁਣੇ ਥੋੜੀ ਦੇਰ ਚ ਚਲਾਓਗੇ। ਕਿਸ ਦਿਨ ਚਲਾਓਗੇ? ਹਾਂ ਜੀ ਕਦੋਂ ਚਲਾਓਗੇ? ਕਦੋਂ ਤੁਸੀਂ ਚਾਹੁੰਦੇ ਦੇਖਣਾ? ਤੁਹਾਨੂੰ ਨਹੀਂ ਜਦੋਂ ਤੁਹਾਡਾ ਅੱਜ ਚਲਾ ਦਿਓ ਭਾਵੇਂ। ਹਾਂ ਚਲਾ ਦਿੰਦੇ ਤੁਸੀਂ ਇਹ ਨਾ ਇੱਕ ਤਸਵੀਰ ਮੈਨੂੰ ਭੇਜਣਾ ਆਪਣੀ, ਤੇ ਮੈਂ ਕੋਸ਼ਿਸ਼ ਕਰਦਾ ਕਿ ਅੱਜ ਹੀ ਚੜਾ ਦੇਵਾਂ ਨਾ। ਮੈਂ ਤੁਹਾਨੂੰ ਤਸਵੀਰ ਆਪਣੀ ਭੇਜ ਦੇਣਾ ਹੁਣੇ ਸੈਂਡ ਕਰ। ਤੇ ਕਿਸੇ ਦਿਨ ਜਿਹੜੇ ਤੁਹਾਡਾ ਬੇਟੇ ਡਾਕਟਰ ਨੇ ਸਾਨੂੰ, ਉਹਨਾਂ ਨਾਲ ਵੀ ਅਗਰ ਮਿਲਵਾਓਗੇ, ਉਹਨਾਂ ਦਾ ਇੰਟਰਵਿਊ ਕਰਾਂਗੇ ਤਾਂ ਕਿ ਲੋਕਾਂ ਨੂੰ ਉਹਦਾ ਫਾਇਦਾ ਹੋਏ ਤੇ ਸਾਨੂੰ ਖੁਸ਼ੀ ਹੋਏਗੀ। ਉਹ ਆਫਿਸ ਗਏ? ਨਹੀਂ ਜਦੋਂ ਵੀ ਟਾਈਮ ਹੋਏ, ਜਦੋਂ ਉਹਨਾਂ ਕੋਲ ਟਾਈਮ ਹੋਏ ਨਾ, ਕੋਈ ਏਡਾ ਵੱਡਾ ਮਸਲਾ ਨਹੀਂ, ਜਦੋਂ ਵੀ ਈਜ਼ੀ ਹੋਣ ਉਦੋਂ ਅਸੀਂ ਪ੍ਰੋਗਰਾਮ ਉਹਨਾਂ ਨਾਲ ਸੈੱਟ ਕਰ ਸਕਦੇ ਹਾਂ, ਤੁਹਾਡੇ ਨਾਲ ਗੱਪਸ਼ਪ ਲਾ ਕੇ। ਅੱਛਾ ਮੇਰੀ ਤਸਵੀਰ ਖੜੇ ਹੋਈ ਦੀ ਹੈ ਬੈਠੇ ਦੀ? ਨਹੀਂ ਕੋਈ ਨਹੀਂ, ਅਸੀਂ ਬਿਠਾ ਲਾਂਗੇ, ਸਾਨੂੰ ਭੇਜ ਦੇਣਾ। ਉਹ
हाँ जी वो तुम्हारी परेशानी ना लवो ठीक है। अच्छा अच्छा चलो कोई बड़ी मेहरबानी जी गपशप हो गई। अच्छा जी शुक्रिया बड़ी। चलो जी आज मैं तो थोड़ी थोड़ी देर बाद भेज दूंगा। बड़ी मेहरबानी थैंक यू जी। अच्छा जी अस्सलाम वालेकुम। नाज़रीन ये सी शफीक घुमण साहब अल्लाह हाफिज। अल्लाह हाफिज शफीक घुमण साहब सी स्वीडन तो इन्होंने अपनी कॉल। मेरा नाम पूरा दसना जी शफीक अहमद घुमण जी। शफीक अहमद घुमण साहब ने इन्हों का हमी फोन आ रहा है मेरे दूजे नंबर से तो मैं चेक करा कौन है। मैं इस टाइम रिकॉर्डिंग कर रहा है मैं इन्होंने भी गपशप ला लीए। इस तरह ही अगर ता भी दिल करे सा गपशप लाने ली तो साडा स्क्रीन पर नंबर आ रहा रबता करो सबसक्राइब करना मत भूलना जुड़े रहो 9 बजे टीवी के नाल। अल्लाह हाफिज बहुत शुक्रिया जी। अल्लाह हाफिज अल्लाह हाफिज।